नमस्कार, सत श्री अकाल। मैं एस्ट्रोलॉजर मनीषा कौशिक थोड़ा सारिया दा ज्योतिष दे सब तो खास ते पॉपुलर प्रोग्राम तुहाडे सितारे पीटीसी दे उत्ते तहे दिलों स्वागत करती हां। अपने मेंटोर, अपने गाइड, अपने फादर एस्ट्रोलॉजर डॉक्टर प्रेम कुमार शर्मा जी दी गाइडेंस नाल मैं डिस्कस करूंगी दिन दा पंचांग ते राशिफल। सब तो पहला अज दा पंचांग। अज है 19 फरवरी 2023 ते दिन है संडे यानी रविवार। कृष्ण पक्ष चतुर्दशी तिथि रहेगी शाम दे 4:18 तक। अज गंडमूल नहीं है, अज पंचक दा भी कोई योग नहीं है। गल करिए राहु काल दी ते शाम दे 4:47 तो लैके शाम दे 6:12 तक दा समा राहु काल दा है। एक होर इनऑस्पिशियस टाइम जिन्हों की अमगंधम काल कहिंदे ने उह रहेगा दोपहर दे 12:34 तो लैके दोपहर दे 1:58 तक। उन्हें दोवें टाइम दे विच जे कोई जरूरी काम करना है, कोई इंपोर्टेंट डिसीजन लेना है तो अवॉइड कर दिता चाहिए है, बट जे करना है तो कदों किया जाए। अज वास्ते शुभ समा भी दस रही हूँ, जरूर नोट करना है। सब तो शुभ समा जड़ा है वह अज रहेगा दोपहर के 2:04 तो लैके दोपहर के 3:27 तक। हुण गल करांगे राशिफल दी। एरीज यानी मेष राशि वाले वास्ते शायद अज दिल जड़ा है वह बार बार ब्रेक वाले इशारा करे कि मैं थोड़ा जा ब्रेक जड़ा है अपने डेली ऑफिस द रूटीन जो लेना चाहना है, पर कोई हर्ज भी कोई नहीं। तुसी रिफ्रेश ते एनर्जेटिक जड़ा है तुसी महसूस करोगे। चंगी इनकम दे सोर्सेज भी हुन थोड़े सामने आ सकते हैं, इनकम नू वधाउण वाले ऑप्शनज भी थोड़े सामने आ सकते हैं, पर फिर भी कितने ना कितने डिससैटिस्फैक्शन वाली फीलिंग तुसी अनसैटिस्फाइड जड़े है वह महसूस कर सकते हो। एक्सरसाइज जे रूटीन च थोड़ा जा बदलाव किया जाए तो उनके नाल नाल उनके बेनीफिट्स भी हुन वधने शुरू हो जाएंगे। कई लोग जड़े है वो डिफरेंट लोकेशन से शिफ्ट होना चाहते सी या घर बदलना चाह रहे सी, थोड़े वास्ते हले भी दिक्कतां सामने नजर आ रही हैं, थोड़ी जी पेशेंस बना के चलनी है। अज थोड़े वास्ते लक्की नंबर रहेगा 8, लक्की कलर रहेगा डार्क ग्रीन। तो तुसी उपाय की करना है किसी भी ब्लाइंड स्कूल च जे अपनी क्षमता अनुसार अपनी श्रद्धा अनुसार अज डोनेशन दिती जावे तो दिन काफ़ी शुभ रहेगा। टॉरस यानी वृषभ राशि वालों वास्ते सितारे कहते हैं कि अच्छ थोड़े जे एक्सपेरिमेंटल तुसी अपनी हेल्थ नू लेके हो सकते हो। कुछ लोग इंटरमिटेंट फास्टिंग होवे या डाइट जड़ी है फैंसी डाइट्स इंटरनेट पे जो तुहानू मिल रही ने तुसी ट्राई जरूर कर सकते हो, पर लंबे टाइम तक तुसी ट्राई कर पाओगे ये सितारे जरूर प्रोमिस नहीं करते। फैमिली मैंबरस नू थोड़ी जी स्पेस देनी भी सीखनी चाहिए है। अज जड़े है कोई जरूरी नहीं कि भी तुसी सारा जो भी तुसी कह रहे हो वही काम जड़ा है होना चाहिए है। अज किसी का जो मूड नहीं है तो मूड नू अंडरस्टैंड करके ही अपनी डिमांड्स रखनी चाहिए है। कोई लॉन्ग ट्रिप तुसी प्लान कर रहे थे तो थोड़ा जा थकान भरिया हो सकता है। अपना वीक नू अगे आन वाले हफ्ते जो कि बिजी नज़र आ रहा है थोड़ा बहुत ज़्यादा उन्होंने लैके एक्सपैरिमेंटल नहीं होना चाहिए। अज थोड़े वास्ते लक्की नंबर रहेगा 1, लक्की कलर रहेगा गोल्डन। तुसी उपाय की करना है लंगर या भंडारे वाली थां जे सेवा करन दा मौका मिले तो थोड़े वास्ते सब तो शुभ रहेगा। जेमिनाई यानी मिथुन राशि वालों वास्ते सितारे कहते हैं कि आन वाले हफ्ते जी आन वाले टाइम ची अपनी जो उनकी प्रिपरेशन स्पेशली फाइनैंसिस नूं लैके तो अज अपने नाल टाइम स्पेंड करो। जे फाइनैंशियल मैनेजमेंट वाल तुसी अपना अज रुझान वधाओ तो थोड़ी काफ़ी दिक्कतां रिजोल्व हो सकदियां ने। नवे वेंचर नूं लैके जिहड़े लोग अपना काम कर रहे हैं अपने बिजनेस कोई नवा वेंचर इंट्रोड्यूस करना चाहते हैं नवे आइडियाज़ तुहानू आ सकते हैं, नवे लोग तुहाडे संपर्क च आएंगे, रिलेटिव भी रिश्तेदार भी थोड़े को किसी हेल्प की मंग जिहड़े है कर सकते हैं। जे तुसी सक्षम हो तो तुसी जरूर उन्हां दी मेहनत करो, पर किसी भी चीज़ नूं ओवर कमिट करन तों अज बचना चाहिए। तुहाडे वास्ते अज लक्की नंबर रहेगा 3, लक्की कलर रहेगा सैफरन। तो तुसी उपाय की करना किसी भी धर्म स्थल पर जो 2 किस्मों की दालों का अज दान दिता जाए अपनी क्षमता अनुसार अपनी श्रद्धा अनुसार तो दिन काफ़ी शुभ रहेगा। कैंसर यानी कर्क राशि वाले वास्ते सितारे कहते हैं कि जो लोन तुसी अप्लाई करन दे प्लान कर रहे हो तो अज बह के उसकी डॉक्यूमेंटेशन जरूर एक जड़ी है ना फाइल अपनी तैयार करके रखनी चाहिए है। किते ना किते जिन्नी तुसी अपने सपोर्टिंग डॉक्यूमेंट्स इकट्ठे कर सकते हो तुहानू करने चाहिए ने। परफेक्ट हेल्थ वास्ते एक परफेक्ट पॉजिटिव माइंडसैट होना जरूरी है। जो तुम फिजिकली चंगा महसूस कर रहे हो करना चाहते हो ना तो मैंटली या इमोशनली भी चंगा महसूस होना करना जरूरी है। इस करके अपना जो मैंटल कप है या इमोशनल कप है वह चंगी चीज़ों नाल पॉजिटिव वाइब्रेशन नाल अज जरूर भरना है। जो बहुत ज़्यादा जरूरत ना हो तो अच्छ थोड़ू किसी भी तरीके से ट्रैवल तो बचना चाहिए क्योंकि ट्रैवल वास्ते सितारे बहुत ज़्यादा चंगे नहीं नज़र आ रहे। थोड़े वास्ते लक्की नंबर अच्छ रहेगा 17, लक्की कलर रहेगा ब्राउन। तो तुम उपाय की करना है एक छोटी जी पिंक कलर की क्रिस्टल बॉल जो सारा दिन अपने कोले रखी जाए पर्स रख सकते हो पॉकेट रख सकते हो तो दिन काफ़ी शुभ रहेगा। लियो यानी सिंह राशि वाले वास्ते सितारे कहते हैं कि आज जड़े लोग
ਫ੍ਰੀਲਾਂਸਿੰਗ ਚ ਕੰਮ ਕਰਦੇ ਨੇ ਜਾਂ ਸਾਈਡ ਬਿਜ਼ਨਸ ਕਰ ਰਹੇ ਨੇ, ਤੁਹਾਡੇ ਵਾਸਤੇ ਦਿਨ ਕਾਫੀ ਸਿਗਨੀਫੀਕੈਂਟ ਰਹੇਗਾ, ਕਮਾਈ ਦੇ ਸੋਰਸਿਸ ਹੁਣ ਵੱਧ ਸਕਦੇ ਨੇ। ਫਿਟਨੈਸ ਨੂੰ ਲੈ ਕੇ ਤੁਹਾਡੀ ਹੋਰ ਕੌਨਸ਼ੀਅਸ ਅਪਰੋਚ ਤੁਹਾਨੂੰ ਹੀ ਫਾਇਦੇਮੰਦ ਤੁਹਾਡੇ ਵਾਸਤੇ ਰਹੇਗੀ। ਕੋਈ ਇੰਟਰਵਿਊ ਵਾਸਤੇ ਤੁਸੀਂ ਤਿਆਰ ਕਰ ਰਹੇ ਹੋ ਤੇ ਥੋੜੀ ਜਿਹੀ ਜਨਰਲ ਨੌਲੇਜ ਜਾਂ ਕਰੰਟ ਅਫੇਅਰਸ ਦੀ ਨੌਲੇਜ ਵੀ ਹੋਣੀ ਜ਼ਰੂਰੀ ਹੈ, ਇਸ ਕਰਕੇ ਤੋ ਆਪਣੀ ਨਿਊਜ਼ ਜਿਹੜੀ ਹੈ ਉਹ ਜ਼ਰੂਰ ਸੁਣ ਕੇ ਜਾਓ। ਤੇ ਨਾਲੇ ਕਿਸੇ ਵੀ ਚੀਜ਼ ਪਾਇਆ ਜੇ ਤੁਹਾਨੂੰ ਕੋਈ ਅੱਜ ਇੰਟਰਵਿਊ ਵਾਸਤੇ ਤੁਹਾਨੂੰ ਆਪਣੇ ਕੌਨਫੀਡੈਂਸ ਦੇ ਉੱਤੇ ਵੀ ਖਾਸ ਕੰਮ ਕਰਨ ਦੀ ਜ਼ਰੂਰਤ ਰਹੇਗੀ। ਕਈ ਲੋਕਾਂ ਨੂੰ ਅਚਾਨਕ ਆਫੀਸ਼ੀਅਲ ਟੂਰ ਤੇ ਵੀ ਜਾਣਾ ਪੈ ਸਕਦਾ ਹੈ, ਇਸ ਕਰਕੇ ਆਪਣੇ ਜ਼ਰੂਰੀ ਟਰੈਵਲ ਡਾਕੂਮੈਂਟਸ ਜਿਹੜੇ ਆ ਉਹ ਹੈਂਡੀ ਰੱਖਣੇ ਚਾਹੀਦੇ ਨੇ। ਤੁਹਾਡੇ ਵਾਸਤੇ ਲੱਕੀ ਨੰਬਰ ਅੱਜ ਰਹੇਗਾ 1, ਲੱਕੀ ਕਲਰ ਰਹੇਗਾ ਲਾਈਟ ਰੈੱਡ, ਤੇ ਤੁਸੀਂ ਉਪਾਅ ਕੀ ਕਰਨਾ, ਤੇ ਉਹਨੂੰ 4 ਰੋਟੀਆਂ ਦੇ ਉੱਤੇ ਗੁੜ ਰੱਖ ਕੇ ਪਾਉਣਾ, ਤੁਹਾਡੇ ਵਾਸਤੇ ਰਹੇਗਾ ਸ਼ੁਭ। ਵਰਗੋ ਯਾਨੀ ਕੰਨਿਆ ਰਾਸ਼ੀ ਵਾਲਿਆਂ ਵਾਸਤੇ ਸਿਤਾਰੇ ਕਹਿੰਦੇ ਨੇ ਕਿ ਕੋਈ ਨਾ ਕੋਈ ਫੈਮਿਲੀ ਗੈਟ ਟੂਗੈਦਰ, ਕੋਈ ਸੈਲੀਬ੍ਰੇਸ਼ਨ ਦਾ ਮੌਕਾ ਤੁਹਾਨੂੰ ਜੁਆਇਨ ਕਰਨ ਦਾ ਮੌਕਾ ਮਿਲ ਸਕਦਾ ਹੈ, ਜਿੱਥੇ ਤੁਸੀਂ ਸੈਂਟਰ ਆਫ ਅਟਰੈਕਸ਼ਨ ਵੀ ਬਣ ਸਕਦੇ ਹੋ। ਕਈ ਲੋਕ ਜਿਹੜੇ ਵਕੇਸ਼ਨ ਪਲਾਨ ਕਰ ਰਹੇ ਸੀ, ਹੋਲੀਡੇ ਪਲਾਨ ਕਰ ਰਹੇ ਸੀ, ਤੁਹਾਡੇ ਵਾਸਤੇ ਇਹ ਪੀਰੀਅਡ ਕਾਫੀ ਇੰਟਰਸਟਿੰਗ ਰਹੇਗਾ। ਤੇ ਨਾਲ ਨਾਲ ਬਸ ਅੱਜ ਖਾਸ ਧਿਆਨ ਰੱਖਣਾ ਹੈ ਕਿ ਜਿਹੜੀ ਮਨੀ ਟ੍ਰਾਂਜੈਕਸ਼ਨ ਕੋਈ ਕਰਨੀ ਹੈ, ਖਾਸ ਕਰ ਕੋਈ ਆਨਲਾਈਨ ਟ੍ਰਾਂਜੈਕਸ਼ਨ ਤੁਸੀਂ ਕਰ ਰਹੇ ਹੋ, ਤੇ ਥੋੜਾ ਜਿਹਾ ਅਟੈਂਟਿਵ ਜਾਂ ਸਮਝਦਾਰ ਹੋ ਕੇ ਹੀ ਅੱਗੇ ਚੱਲਣਾ ਚਾਹੀਦਾ ਹੈ। ਤੁਹਾਡੇ ਵਾਸਤੇ ਲੱਕੀ ਨੰਬਰ ਰਹੇਗਾ 1, ਲੱਕੀ ਕਲਰ ਰਹੇਗਾ ਮਰੂਨ, ਤੇ ਤੁਸੀਂ ਉਪਾਅ ਕੀ ਕਰਨਾ, ਕਿਸੇ ਵੀ ਅੱਜ ਜ਼ਰੂਰਤਮੰਦ ਨੂੰ ਜੇ ਭਰ ਪੇਟ ਭੋਜਨ ਕਰਾ ਦਿੱਤਾ ਜਾਵੇ ਤੇ ਇਹ ਤੋਂ ਵੱਡਾ ਸਕੂਨ ਤੁਹਾਨੂੰ ਨਹੀਂ ਮਿਲਦਾ। ਲਿਬਰਾ ਯਾਨੀ ਤੁਲਾ ਰਾਸ਼ੀ ਵਾਲਿਆਂ ਵਾਸਤੇ ਸਿਤਾਰੇ ਕਹਿੰਦੇ ਨੇ ਕਿ ਆਮਦਨੀ ਜੇ ਤੁਸੀਂ ਆਪਣੀ ਇਨਕਮ ਜਿਹੜੀ ਹੈ ਵਧਾਉਣਾ ਚਾਹੁੰਦੇ ਹੋ ਤੇ ਉਹਦੇ ਵਾਸਤੇ ਮਿਹਨਤ ਵੀ ਥੋੜੀ ਹੋਰ ਕਰਨ ਦੀ ਲੋੜ ਹੈ, ਤੇ ਅੱਜ ਬਹਿ ਕੇ ਆਪਣੇ ਆਪ ਨਾਲ ਇਹ ਟਾਈਮ ਜ਼ਰੂਰ ਬਿਤਾਉਣਾ ਹੈ ਕਿ ਮੈਂ ਕਿੱਦਾਂ ਆਪਣੇ ਇਨਕਮ ਨੂੰ ਜਾਂ ਆਪਣੇ ਇਨਕਮ ਦੇ ਸੋਰਸਿਸ ਨੂੰ ਵਧਾ ਸਕਦਾ। ਮੈਡੀਟੇਸ਼ਨ ਦੇ ਜ਼ਰੀਏ ਤੁਸੀਂ ਆਪਣੇ ਤਣਾਅ ਨੂੰ ਤਾਂ ਘੱਟ ਕਰ ਹੀ ਸਕਦੇ ਹੋ, ਤੇ ਨਾਲ ਨਾਲ ਇੱਕ ਨਵੀਂ ਐਕਸਾਈਟਮੈਂਟ, ਨਵੀਂ ਐਨਰਜੀ ਦਾ ਵੀ ਤੁਸੀਂ ਜਿਹੜਾ ਹੈ ਪੋਜ਼ਿਟਿਵ ਐਨਰਜੀ ਦਾ ਅਹਿਸਾਸ ਕਰ ਸਕਦੇ ਹੋ। ਜਿਹੜੇ ਲੋਕ ਮਾਰਕੀਟਿੰਗ ਦੀ ਫੀਲਡ ਨਾਲ ਜੁੜੇ ਹੋਏ ਨੇ, ਤੁਹਾਡੇ ਵਾਸਤੇ ਅੱਜ ਦਾ ਦਿਨ ਕਾਫੀ ਸਿਗਨੀਫੀਕੈਂਟ ਰਹੇਗਾ। ਸਕਸੈਸ ਮਿਲ ਸਕਦੀ ਹੈ, ਖਾਸ ਕਰ ਜੇ ਕੋਈ ਵੱਡਾ ਕਲਾਇੰਟ ਤੁਸੀਂ ਜਿਹੜਾ ਹੈ ਉਹ ਟੈਪ ਕਰਨ ਦੀ ਕੋਸ਼ਿਸ਼ ਕਰ ਰਹੇ ਸੀਗੇ, ਤੇ ਤੁਹਾਡੇ ਵਾਸਤੇ ਚਾਂਸਿਸ ਨੇ ਕਿ ਅੱਜ ਤੁਹਾਡਾ ਉਹ ਕੰਮ ਵੀ ਕੰਪਲੀਟ ਹੋ ਜਾਵੇ। ਤੁਹਾਡੇ ਵਾਸਤੇ ਅੱਜ ਲੱਕੀ ਨੰਬਰ ਰਹੇਗਾ 11, ਲੱਕੀ ਕਲਰ ਰਹੇਗਾ ਪਰਪਲ, ਤੇ ਤੁਸੀਂ ਉਪਾਅ ਕੀ ਕਰਨਾ, ਅੱਜ 10 ਸਾਬਤ ਬਦਾਮ, ਕਾਗਜ਼ੀ ਬਦਾਮ ਜਿਹੜੇ ਹੁੰਦੇ ਨੇ, ਜਿਹੜੇ ਕਿ ਆਲਮੰਡਸ ਵਿਦ ਸ਼ੈਲ ਯਾਨੀ ਕਿ ਜਿਹੜੇ ਕਵਰ ਵਾਲੇ ਬਦਾਮ ਹੁੰਦੇ ਨੇ, ਉਹ ਤੁਸੀਂ ਲੈ ਕੇ ਜਾਣੇ ਕਿਸੇ ਵੀ ਧਰਮ ਸਥਲ ਦੇ ਉੱਤੇ। 10 ਬਦਾਮ ਲੈ ਕੇ ਜਾਣੇ ਨੇ, 5 ਉੱਥੇ ਹੀ ਛੱਡਿਆ ਨੇ, 5 ਵਾਪਸ ਲੈ ਕੇ ਆਉਣੇ ਤੇ ਆਪਣੇ ਕੱਪੜਿਆਂ ਵਾਲੀ ਅਲਮਾਰੀ 'ਚ ਰੱਖ। ਸਕੋਰਪੀਓ ਯਾਨੀ ਵਿਸ਼ਵਿਕ ਰਾਸ਼ੀ ਵਾਲਿਆਂ ਵਾਸਤੇ ਸਿਤਾਰੇ ਕਹਿੰਦੇ ਨੇ ਕਿ ਅੱਜ ਆਪਣੇ ਘਰ ਦੇ ਵੱਡੇ ਬਜ਼ੁਰਗਾਂ ਨਾਲ ਜੇ ਥੋੜ੍ਹਾ ਜਿਹਾ ਟਾਈਮ ਸਪੈਂਡ ਕਰਨ ਦਾ ਮੌਕਾ ਮਿਲਦਾ ਹੈ ਨਾ, ਤਾਂ ਤੁਹਾਨੂੰ ਜ਼ਰੂਰ ਕਰਨਾ ਚਾਹੀਦਾ। ਉਹਨਾਂ ਦੇ ਐਕਸਪੀਰੀਅੰਸ ਤੋਂ ਜਿਹੜੀ ਚੀਜ਼ਾਂ ਤੁਹਾਨੂੰ ਸਿੱਖਣ ਨੂੰ ਮਿਲ ਸਕਦੀਆਂ, ਸ਼ਾਇਦ ਤੁਸੀਂ ਸੋਚਿਆ ਵੀ ਨਾ ਹੋਣ। ਕੋਈ ਨੈਚੁਰਲ ਥੈਰੇਪੀ ਜਾਂ ਹੀਲਿੰਗ ਥੈਰੇਪੀਜ਼ ਵੀ ਤੁਹਾਡੇ ਵਾਸਤੇ ਫਾਇਦੇਮੰਦ ਹੋ ਸਕਦੀਆਂ, ਖਾਸ ਕਰ ਜਿਹੜੇ ਲੋਕਾਂ ਨੂੰ ਬੈਕ ਏਕ ਜਾਂ ਸ਼ੋਲਡਰ ਪੇਨ ਬਹੁਤ ਜ਼ਿਆਦਾ ਪਰੇਸ਼ਾਨ ਕਰ ਰਹੇ ਸੀ, ਤੇ ਕਿਸੇ ਤਰੀਕੇ ਦੇ ਆਯੁਰਵੈਦਿਕ ਟ੍ਰੀਟਮੈਂਟਸ ਜਾਂ ਮਸਾਜਿਸ ਤੁਹਾਡੇ ਵਾਸਤੇ ਕਾਫੀ ਫਾਇਦੇਮੰਦ ਹੋ ਸਕਦੀਆਂ ਨੇ। ਕੋਈ ਜਲਦੀ ਕੋਈ ਵੱਡੀ ਪ੍ਰੋਪਰਟੀ ਦੀ ਡੀਲ ਵੀ ਤੁਹਾਡੇ ਹੱਥ ਲੱਗ ਸਕਦੀ ਹੈ, ਇਸ ਕਰਕੇ ਪ੍ਰੋਪਰਟੀ ਮਾਰਕੀਟ 'ਚ ਆਪਣੀ ਆਪਸ਼ਨਸ ਤਲਾਸ਼ਨੀਆਂ ਤੁਹਾਨੂੰ ਨਹੀਂ ਛੱਡਣੀਆਂ ਚਾਹੀਦੀਆਂ। ਕੋਸ਼ਿਸ਼ ਕਰੋ ਜੇ ਅੱਜ ਜ਼ਰੂਰੀ ਨਹੀਂ ਹੈ ਬਹੁਤ ਜ਼ਿਆਦਾ ਜੇ ਤਾਂ ਸਿਰਫ ਫਨ ਵੇਚ ਤੁਸੀਂ ਜਾਣਾ ਚਾਹ ਰਹੇ ਹੋ ਤਾਂ ਕੋਈ ਰੋਡ ਟ੍ਰਿਪ ਲੰਬਾ ਜਿਹੜਾ ਹੈ ਅਵੋਇਡ ਕੀਤਾ ਜਾਵੇ। ਤੁਹਾਡੇ ਵਾਸਤੇ ਅੱਜ ਲੱਕੀ ਨੰਬਰ ਰਹੇਗਾ 3, ਲੱਕੀ ਕਲਰ ਰਹੇਗਾ ਡਾਰਕ ਯੈਲੋ, ਤੇ ਤੁਸੀਂ ਉਪਾਅ ਕੀ ਕਰਨਾ, ਕਿਸੇ ਵੀ ਜ਼ਰੂਰਤਮੰਦ ਨੂੰ ਜੇ ਆਏ ਜਾਂ ਈਅਰ ਡ੍ਰੋਪਸ ਦਾਨ ਦਿੱਤੇ ਜਾਣ ਤਾਂ ਦਿਨ ਕਾਫੀ ਸ਼ੁਭ ਰਹੇਗਾ। ਸੈਜੀਟੇਰੀਅਸ ਯਾਨੀ ਧਨੂ ਰਾਸ਼ੀ ਵਾਲਿਆਂ ਵਾਸਤੇ ਸਿਤਾਰੇ ਕਹਿੰਦੇ ਨੇ ਕਿ ਇਨਕਮ ਤਾਂ ਠੀਕ ਠਾਕ ਨਜ਼ਰ ਆ ਰਹੀ ਹੈ, ਕਿਸੇ ਨੂੰ ਪੈਸਾ ਉਧਾਰ ਦਿੱਤਾ ਸੀ, ਪੈਸਾ ਵੀ ਮੁੜ ਸਕਦਾ, ਤੇ ਓਵਰਆਲ ਪੈਸੇ ਦੇ ਵੱਲੋਂ ਅੱਜ ਸੈਲੀਬ੍ਰੇਸ਼ਨ ਵਾਲਾ ਟਾਈਮ ਜ਼ਰੂਰ ਨਜ਼ਰ ਆ ਰਿਹਾ। ਐਕਟਿਵ ਲਾਈਫ ਸਟਾਈਲ ਦੇ ਕਾਰਨ ਤੁਸੀਂ ਫਿਟ ਮਹਿਸੂਸ ਕਰੋਗੇ, ਕੋਈ ਹੈਲਥ ਪ੍ਰੋਬਲਮਸ ਪਰੇਸ਼ਾਨ ਹੁੰਦੀਆਂ ਕਰਦੀਆਂ ਹੋਈਆਂ ਤੁਹਾਨੂੰ ਨਹੀਂ ਨਜ਼ਰ ਆ ਰਹੀਆਂ। ਪ੍ਰੋਪਰਟੀਜ਼ ਦੀ ਸੇਲ 'ਚ ਤੁਹਾਨੂੰ ਮੂੰਹ ਮੰਗੀ ਕੀਮਤ ਮਿਲ ਸਕਦੀ ਹੈ, ਇਸ ਕਰਕੇ ਨੈਗੋਸੀਏਸ਼ਨ ਸਕਿੱਲਸ ਨੂੰ ਆਪਣੀ ਸਟਰੋਂਗ ਰੱਖਣਾ। ਤੁਹਾਡੇ ਵਾਸਤੇ ਅੱਜ ਲੱਕੀ ਨੰਬਰ ਰਹੇਗਾ 5, ਲੱਕੀ ਕਲਰ ਰਹੇਗਾ ਸਿਲਵਰ, ਤੇ ਤੁਸੀਂ ਉਪਾਅ ਕੀ ਕਰਨਾ, ਅੱਜ ਗਣੇਸ਼ ਜੀ ਨੂੰ ਜੇ 7 ਮੋਤੀ ਪੀਲੀ ਬੂੰਦੀ ਵਾਲੇ ਲੱਡੂ ਜੇ ਚੜਾਏ ਜਾਣ ਤੇ ਦਿਨ ਕਾਫੀ ਸ਼ੁਭ ਰਹੇਗਾ। ਕੈਪਰੀਕੋਨ ਯਾਨੀ ਮਕਰ ਰਾਸ਼ੀ ਵਾਲਿਆਂ ਵਾਸਤੇ ਸਿਤਾਰੇ ਕਹਿੰਦੇ ਨੇ ਕਿ ਆਪਣੀ ਹੈਲਥ ਨੂੰ ਚੰਗਾ ਰੱਖਣ ਵਾਸਤੇ ਆਪਣੀ ਸਿਹਤ ਨੂੰ ਪ੍ਰਾਥਮਿਕਤਾ ਦੇਣਾ ਯਾਨੀ ਪ੍ਰਾਇਰਿਟੀ ਦੇਣਾ ਜ਼ਰੂਰੀ ਹੈ। ਉਹਨੂੰ ਕਿੱਦਾਂ ਦਿੱਤੀ ਜਾਵੇ, ਜਦੋਂ ਤੁਸੀਂ ਵਰਕਆਊਟ ਰੂਟੀਨ ਇੱਕ ਡੇਲੀ ਰੂਟੀਨ ਦਾ ਪਾਰਟ ਬਣਾ ਲਓ, ਜਿੱਦਾਂ ਆਪਾਂ ਸਵੇਰੇ ਉੱਠਦੇ ਹਾਂ ਤਾਂ ਸਭ ਤੋਂ ਪਹਿਲਾਂ ਬਰੱਸ਼ ਕਰਦੇ ਹਾਂ ਨਾ, ਫਰੈਸ਼ ਹੁੰਦੇ ਹਾਂ ਨਾ, ਇੱਦਾਂ ਹੀ ਆਪਣੇ ਵਰਕਆਊਟ ਰੂਟੀਨ ਨੂੰ ਵੀ ਆਪਣੇ ਰੂਟੀਨ ਦਾ ਹਿੱਸਾ ਜਿਹੜਾ ਬਣਾਉਣਾ ਬਹੁਤ ਜ਼ਰੂਰੀ ਹੈ ਜੇ ਤੁਸੀਂ ਚੰਗੀ ਸਿਹਤ ਪਾਉਣਾ ਚਾਹੁੰਦੇ ਹੋ ਤਾਂ। ਪ੍ਰੋਫੈਸ਼ਨਲੀ ਵੀ ਅੱਜ ਦਾ ਦਿਨ ਜਿਹੜਾ ਹੈ ਉਹ ਹੋ ਸਕਦਾ ਤੁਹਾਡੀ ਜ਼ਿੰਮੇਦਾਰੀਆਂ ਵੱਧ ਜਾਣ, ਤੁਹਾਨੂੰ ਲਾਸਟ ਮਿੰਟ 'ਤੇ ਜਿਹੜਾ ਹੈ ਬੁਲਾਇਆ ਜਾ ਸਕਦਾ, ਅਚਾਨਕ ਜਿਹੜਾ ਹੈ ਕਿਸੇ ਟੀਮ ਮੀਟਿੰਗ ਦਾ ਇਨਵਾਈਟ ਆ ਸਕਦਾ, ਇਸ ਕਰਕੇ ਆਪਣੇ ਦਿਨ ਨੂੰ ਥੋੜ੍ਹਾ ਜਿਹਾ ਫਲੈਕਸੀਬਲ ਜ਼ਰੂਰ ਰੱਖਣਾ ਹੈ। ਕਈ ਲੋਕ ਜਿਹੜੇ ਹੈ ਆਪਣੀ ਪਰਸਨਲ ਲਾਈਫ 'ਚ ਥੋੜ੍ਹਾ ਜਿਹਾ ਅਪਸੈਟ ਮਹਿਸੂਸ ਕਰ ਸਕਦੇ ਨੇ, ਜਿੰਨਾ ਲੋਅ ਪ੍ਰੋਫਾਈਲ ਹੋ ਕੇ ਚੱਲਾਂਗੇ ਉਨਾ ਹੀ ਰਿਸ਼ਤਿਆਂ ਦੇ ਤਣਾਅ ਤੋਂ ਆਪਣੇ ਆਪ ਨੂੰ ਬਚਾ ਸਕਦੇ ਹਾਂ।
ਤੁਹਾਡੇ ਵਾਸਤੇ ਲੱਕੀ ਨੰਬਰ ਰਹੇਗਾ 9, ਲੱਕੀ ਕਲਰ ਰਹੇਗਾ ਗ੍ਰੀਨ, ਤੇ ਤੁਸੀਂ ਉਪਾਅ ਕੀ ਕਰਨਾ, ਪਕਸ਼ੀਆਂ ਨੂੰ ਸਤਨਾਜਾ ਪਾਣਾ, ਤੁਹਾਡੇ ਵਾਸਤੇ ਰਹੇਗਾ ਸਭ ਤੋਂ ਸ਼ੁਭ। ਐਕਵੇਰੀਅਸ ਯਾਨੀ ਕੁੰਭ ਰਾਸ਼ੀ ਵਾਲਿਆਂ ਵਾਸਤੇ ਫਾਈਨੈਂਸ਼ੀਅਲੀ ਦਿਨ ਐਵਰੇਜ ਨਜ਼ਰ ਆ ਰਿਹਾ। ਤੁਸੀਂ ਕੁਛ ਵੇਚਣਾ ਚਾਹ ਰਹੇ ਸੀ, ਘਰੇ ਕੋਈ ਆਈਟਮ ਰੀਡੂ ਕਰਨਾ ਚਾਹੁੰਦੇ ਸੀ, ਤੁਹਾਡੇ ਜ਼ਰੂਰਤ ਦਾ ਸਮਾਨ ਜਿਹੜਾ ਹੈ, ਜਿਹੜਾ ਹੁਣ ਤੁਹਾਨੂੰ ਜ਼ਰੂਰਤ ਨਹੀਂ, ਜਿਹਨਾਂ ਦੀ ਨਜ਼ਰ ਆ ਰਹੀ, ਜੇ ਤੁਸੀਂ ਵੇਚਣਾ ਚਾਹ ਰਹੇ ਸੀ ਤੇ ਚੰਗੇ ਦਾਮ ਤੇ ਹੁਣ ਵਿਕ ਸਕਦਾ ਨੇ। ਸੈਲਫ ਡਿਸਿਪਲਿਨ ਅੱਜ ਜਿਹੜਾ ਹੈ ਥੋੜ੍ਹਾ ਜਿਹਾ ਉਹਦੇ ਉੱਤੇ ਕੰਮ ਕਰਨਾ ਜ਼ਰੂਰੀ ਹੋਏਗਾ, ਖਾਸ ਕਰ ਆਪਣੀ ਫਿਟਨੈਸ ਨੂੰ ਲੈ ਕੇ। ਫਿਟਨੈਸ ਸਿਰਫ ਫਿਜ਼ੀਕਲ ਨਹੀਂ ਬਲਕਿ ਮੈਂਟਲ ਅਤੇ ਇਮੋਸ਼ਨਲ ਫਿਟਨੈਸ ਨੂੰ ਲੈ ਕੇ ਇੱਕ ਡਿਸਿਪਲਿਨ ਬਣਾਉਣਾ ਜ਼ਰੂਰੀ ਹੈ। ਹੋ ਸਕਦਾ ਫੈਮਿਲੀ ਦੇ ਵੱਡੇ ਜੋ ਲੋਕ ਜਿਹੜੇ ਨੇ, ਪੇਰੈਂਟਸ ਨੇ ਜਾਂ ਫੈਮਿਲੀ ਐਲਡਰਸ ਨੇ, ਉਹ ਕੁਛ ਚੀਜ਼ਾਂ ਦੀ ਜਾਂ ਤੁਹਾਡੇ ਸਮੇਂ ਦੀ ਡਿਮਾਂਡ ਕਰਨ, ਥੋੜ੍ਹਾ ਜਿਹਾ ਧਿਆਨ ਆਪਣਾ ਉੱਥੇ ਵੀ ਅੱਜ ਦੇਣ ਦੀ ਜ਼ਰੂਰਤ ਰਹੇਗੀ। ਤੁਹਾਡੇ ਵਾਸਤੇ ਲੱਕੀ ਨੰਬਰ ਰਹੇਗਾ 22, ਲੱਕੀ ਕਲਰ ਰਹੇਗਾ ਬਲੂ, ਅਤੇ ਤੁਸੀਂ ਉਪਾਅ ਕੀ ਕਰਨਾ, ਕਿਸੇ ਵੀ ਧਰਮਸ਼ਾਲਾ 'ਚ ਜੇ ਅਗਰਬੱਤੀ ਅਤੇ ਧੂਪ ਦਾ ਦਾਨ ਦਿੱਤਾ ਜਾਵੇ ਤਾਂ ਦਿਨ ਕਾਫੀ ਸ਼ੁਭ ਰਹੇਗਾ। ਹੁਣ ਗੱਲ ਕਰਾਂਗੇ ਆਖਰੀ ਰਾਸ਼ੀ ਪਾਇਸਿਸ ਯਾਨੀ ਕਿ ਮੀਨ ਦੀ, ਸਕਿੱਲ ਐਨਹਾਂਸਮੈਂਟਸ ਵੱਲ ਜਾਂ ਸਕਿੱਲ ਵਾਸਤੇ ਡਿਵਲਪਮੈਂਟ ਵਾਸਤੇ ਤੁਸੀਂ ਜੇਕਰ ਨਵੇਂ ਕੋਰਸਿਸ ਵਾਸਤੇ ਤੁਸੀਂ ਅਪਲਾਈ ਕਰ ਸਕਦੇ ਹੋ, ਹੁਣ ਉਹ ਭਾਵੇਂ ਔਨਲਾਈਨ ਹੋਣ ਜਾਂ ਕੋਈ ਫਿਜ਼ੀਕਲ ਜਾਂ ਕੋਈ ਆਫਲਾਈਨ ਜਿਹੜਾ ਹੈ ਕੋਰਸਿਸ ਹੋਣ, ਤੁਹਾਨੂੰ ਕਿਤੇ ਨਾ ਕਿਤੇ ਆਪਣੇ ਕੈਲੇਬਰ ਨੂੰ, ਆਪਣੀ ਕੇਪੇਬਿਲਿਟੀਜ਼ ਨੂੰ ਅੱਗੇ ਵਧਾਉਣ ਦਾ ਮੌਕਾ ਵੀ ਮਿਲੇਗਾ। ਫਜ਼ੂਲ ਖਰਚਿਆਂ ਨੂੰ ਰੋਕ ਕੇ ਆਪਣੀ ਸੇਵਿੰਗਸ ਦੇ ਉੱਤੇ ਕੰਮ ਕਰਨਾ ਚਾਹੀਦਾ ਹੈ। ਇਸ ਕਰਕੇ ਬੈਸਟ ਤਰੀਕਾ ਇਹੀ ਹੈ ਵੀ ਜਿੱਥੇ ਪੈਸੇ ਦਿੱਤੇ, ਭਾਵੇਂ ਛੋਟਾ ਜਿਹਾ 10 ਰੁਪਏ ਦਾ ਖਰਚਾ ਅੱਜ ਕਿਉਂ ਨਹੀਂ ਕੀਤਾ, ਆਪਣੇ ਇੱਕ ਨੋਟਬੁੱਕ ਦੇ ਉੱਤੇ ਜ਼ਰੂਰ ਆਪਣਾ ਜਾਂ ਫੋਨ 'ਚ ਤੁਸੀਂ ਇਹ ਨੋਟ ਕਰਨਾ ਸ਼ੁਰੂ ਕਰੋ, ਤਾਂ ਕਿ ਜਦੋਂ ਤੁਹਾਨੂੰ ਉਸ ਲਿਸਟ ਨੂੰ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਦੇਖੋਗੇ, ਤੁਹਾਨੂੰ ਆਪਣੇ ਆਪ ਅਹਿਸਾਸ ਹੋਣਾ ਸ਼ੁਰੂ ਹੋ ਜਾਏਗਾ ਵੀ ਇਹ ਵਾਲੇ ਖਰਚੇ ਮੇਰੇ ਅਵੋਇਡ ਕੀਤੇ ਜਾ ਸਕਦੇ ਸੀਗੇ। ਕੰਪੀਟੀਸ਼ਨ ਨੂੰ ਲੈ ਕੇ ਬੱਚੇ ਮੋਟੀਵੇਟਡ ਮਹਿਸੂਸ ਕਰਨਗੇ, ਕਿਸੇ ਮੌਕ ਟੈਸਟ ਜਾਂ ਕਿਸੇ ਇਗਜ਼ਾਮ ਵਾਸਤੇ ਤੁਸੀਂ ਅਪੀਅਰ ਕਰ ਰਹੇ ਹੋ ਤਾਂ ਤੁਹਾਡੇ ਅੱਛੀ ਪਰਫੋਰਮੈਂਸ ਤੁਸੀਂ ਉਮੀਦ ਕਰਕੇ ਚੱਲ ਸਕਦੇ ਹੋ। ਤੁਹਾਡੇ ਵਾਸਤੇ ਅੱਜ ਲੱਕੀ ਨੰਬਰ ਰਹੇਗਾ 4, ਲੱਕੀ ਕਲਰ ਰਹੇਗਾ ਮਜੈਂਟਾ, ਤਾਂ ਤੁਸੀਂ ਉਪਾਅ ਕੀ ਕਰਨਾ, ਵਿੰਦੇਸ਼ਵਰੀ ਚਾਲੀਸਾ ਦਾ ਪਾਠ ਕਰਨਾ, ਤੁਹਾਡੇ ਵਾਸਤੇ ਰਹੇਗਾ ਸਭ ਤੋਂ ਸ਼ੁਭ। ਹੁਣ ਸਮਾਂ ਹੋ ਚੱਲਿਆ ਤੁਹਾਡੇ ਕੋਲੋਂ ਇਜਾਜ਼ਤ ਲੈਣ ਦਾ, ਪਰ ਇਸ ਵਾਅਦੇ ਨਾਲ ਕਿ ਕੱਲ੍ਹ ਫਿਰ ਮੁਲਾਕਾਤ ਹੋਏਗੀ, ਫਿਰ ਗੱਲ ਕਰਾਂਗੇ ਆਪਾਂ ਦਿਨ ਦੇ ਰਾਸ਼ੀਫਲ ਅਤੇ ਪੰਚਾਂਗ ਦੀ। ਉਦੋਂ ਤਾਈਂ ਮੈਨੂੰ ਯਾਨੀ ਐਸਟ੍ਰੋਲੋਜਰ ਮਨੀਸ਼ਾ ਕੌਸ਼ਿਕ ਨੂੰ ਦਿਓ ਇਜਾਜ਼ਤ। ਨਮਸਕਾਰ, ਸਤਿ ਸ਼੍ਰੀ ਅਕਾਲ।